बिस्मिल्लाहिर्रहमानिर्रहीम अस्सलामुअलैकुम मैं भैया की हाल चाल उम्मीद करनी ठीक ठाक हो सर और शुक्र अलहमदुल्ला से ठीक ठाक है जितने रोज़ मुस्कुराते रहो साइड हमेशा अल्लाह पाक खुश रखे तो आबाद रखे साढ़े सब भैन भाइयों और जो बीमार है अल्लाह पाक उन्होंने शफा दे इन्ना कोई कारोबार नहीं है अल्लाह पाक उन्होंने कारोबार के इन्ना कोई औलाद नहीं है अल्लाह पाक की नेक औलाद दे और अल्लाह पाक ढेर सारिया खुशियां दे और अज सुबह सुबह अल्लाह पाक में याद करके आए जी लोग करने है आगाज़ और जी अज है जुमा मुबारक जुमा मुबारक अल्लाह पाक जी इस जुमे के सदके साहब के गुनाह माफ़ करे और इस जुमे के सदके साहब दी परेशानियां दूर करे और अल्लाह की याद करके अज जुमा भी पढ़ाएंगे और ना माशाल्लाह सुबह सुबह मौसम बहुत ही प्यारा है क्योंकि बहुत ठंडी हवा चली हुई हैगी सुबह सुबह क्योंकि कल सारा दिन हवा नहीं हैगी सी कि बहुत ही ज़्यादा गर्मी सी अज माशाल्लाह बहुत प्यारी सुबह सुबह हवा चली हुई ठंडी बहुत सुकून हैगा है और जी पहला घर का काम चल गए तो फिर जी इंशाल्लाह जी जुमा भी पढ़ाएंगे भैया भाइयों को बाहर की जगह भी खेसा अज और इब्राहिम और इतने लगे हो खेलन वास्ते हाँ जी इब्राहिम भी माशाल्लाह खेलते पैण और परी भी खेलती हाँ जी नहीं खिडाते जी इन्हू भी खिडाओ जी परी कहती भी मैनू नहीं खिडाते पे थले कर चंगा हाँ जी तो परी कहती भी मैं खेलना है उन्होंने नाल वो जी नहीं खिलाते पे इस वास्ते जी हूँ मैनू कहती पई हैगी है जै खेल ला और माशाल्लाह ना इतने बहुत सोहनी हवा लगती पई हैगी क्योंकि साढ़ा कमरा जोड़ा है ना अंदर नहीं इन्नी हवा लगती लेकिन इतने बहुत सोहनी हवा लगती हाँ जी तो माशाल्लाह ना नाश्ता वगैरह अस कर लिया है और जी काम जोड़ा ना वो सिर्फ घर का करने वाला पे है नूर फार्मा ना बर्तन धो के रखती पई हैगी है हाँ जी हाँ जी नूर फातिमा जी बर्तन धोती है और झाड़ू वगैरह भी मारन वाला है तो बाकी ना कमरे की सफाई भी करनी है झाड़ू झूड़ू मारन वाला क्योंकि बच्चे जड़े गए ना इतने खेडते है इस वास्ते और नूर फातिमा चलो जी तुम बर्तन धो लो और मैं झाड़ू वगैरह मार लेनी है तो रल मिल के काम हो जाएगा तो जी अल्लाह पाक खैर करता है हाँ डब्बे के आटा पा ला पाक फ्रिज रख ला तो ये जी है ना सानू फ्रिज की बहुत सुखियाई बन गई हैगी क्योंकि जी असी ना कोई चीज़ आँदी सी खराब हो जाती सी दुध आँदा सी आटा वगैरह जो भी ना हूँ यानी कि जिस तरीके बचा पे है आटा क्योंकि सुबह में असी एक एक रोटी पकाई हैगी सारे की जिमें आटा बाद चेगा जो सारा दिन इस तरह ही पिया रहा तो वह खराब हो जाना सी इस वास्ते अल्लाह पाक नूं याद करके तो भाई शुक्र है बहुत शुक्र अल्लाह ताला दा अदा करने है और अपनी प्यारी सिस्टर का भी जिन्हें सानू ना फ्रिज लैके दी है तो इन्नी सुखियाई बन गई हैगी है अल्लाह पाक जी उन्होंने इस वास्ते जी इधर वाली साइड तो बहुत ही ज़्यादा बदल आ गया है और अगर ना नूर फातिमा ने भेजा से मैं कपड़े सुकने पाने वास्ते तो वह भी बस उरा पर पा के चले गई है तो माशाल्लाह ना और देखो सारे को घर और माशाल्लाह ना मौसम बहुत प्यारा बने हुआ है ला रही है मैं सारे बाकी जो बचे हैं बाकी तो कुछ अद्धे उड़ गए हैं और थोड़े जे आप आए हुए है और कुछ अद्धे उड़ के नाल घर चले गए पानी भी हैगा है दाने भी कई ग्राम में मैं कल सी पा गया है दाने भी और पानी भी और जी बदल काफ़ी ज़्यादा इधरों चाड़िया है हो सकता है कि बारिश आ ही जाए
ਇੱਧਰੋਂ ਇਸ ਇਹ ਸਾਈਡ 'ਤੇ ਕਾਫੀ ਜ਼ਿਆਦਾ ਹੈਗਾ। ਅੱਲਾ ਪਾਕ ਜੀ ਖੈਰ ਕਰੇਗਾ ਜੀ, ਚੰਗਾ ਜੇ ਬਾਰਿਸ਼ ਆ ਜਾਵੇਗੀ ਤਾਂ ਕੋਈ ਗਰਮੀ ਘੱਟ ਜਾਵੇਗੀ, ਕਿਉਂਕਿ ਸਾਡੇ ਬਹੁਤ ਹੀ ਜ਼ਿਆਦਾ ਗਰਮੀ ਹੈਗੀ ਹੈ ਇਸ ਵਾਸਤੇ। ਹੁਣ ਥੋੜ੍ਹੀ ਥੋੜ੍ਹੀ ਹਵਾ ਚੱਲਦੀ ਪਈ ਲੇਕਿਨ ਆਉਣੀ ਹੈਗੀ, ਹਨੇਰੀ ਆਵੇ ਜਾਂ ਬਾਰਿਸ਼ ਆਵੇ ਕੁਛ ਨਾ ਕੁਛ ਤਾਂ ਹੋਣਾ ਹੀ ਹੈ। ਅੱਲਾ ਪਾਕ ਜੀ ਖੈਰ ਦੀ ਲਿਆਵੇ ਹਨੇਰੀ ਜਾਂ ਬਾਰਿਸ਼, ਕਿਉਂਕਿ ਇਹਨਾਂ ਥਾਵਾਂ 'ਤੇ ਇਹਨਾਂ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਜਦੋਂ ਹਨੇਰੀ ਤੇਜ਼ ਆਵੇ ਨਾ ਫਿਰ ਕਾਫੀ ਨੁਕਸਾਨ, ਕਿਉਂਕਿ ਇੱਥੇ ਲੋਕਾਂ ਦੇ ਕੱਚੇ ਘਰ ਹੈਗੇ ਨੇ ਅਤੇ ਉਹ ਵੀ ਡਿੱਗਣ ਦਾ ਖਤਰਾ ਹੁੰਦਾ ਹੈਗਾ। ਇਸ ਵਾਸਤੇ ਜੀ ਅੱਲਾ ਪਾਕ ਦੀ ਰਹਿਮਤ ਕਰੇ, ਰਹਿਮਤ ਦੀ ਬਾਰਿਸ਼ ਆਵੇ, ਮੈਂ ਤਾਂ ਇਹੀ ਗੱਲ ਕਰਾਂਗੀ। ਹਾਂਜੀ ਜੀ ਆ ਗਿਆ ਥੱਲੇ, ਅਤੇ ਮੈਂ ਵੀ ਚੱਲੀ ਗਈ ਕੱਪੜੇ ਲੈ ਕੇ ਥੱਲੇ। ਹੁਣ ਇੱਧਰ ਵਾਲਾ ਪਾਣੀ ਹੈਗਾ ਨਾ ਸਾਡਾ ਗਲੀ ਦਾ, ਉਹ ਵੀ ਕਿਉਂਕਿ ਸਾਰਿਆਂ ਘਰਾਂ ਦਾ ਇੱਥੇ ਥੋੜ੍ਹੀ ਨੀਵੀਂ ਜਗ੍ਹਾ ਹੈਗੀ ਸੀ, ਇੱਥੇ ਆ ਕੇ ਰੁਕ ਗਿਆ, ਫਿਰ ਖਾਲੀ ਬਣਾਈ ਹੈਗੀ ਹੈ, ਪਾਣੀ ਸਿੱਧਾ ਹੁਣ ਤਾਂ ਬਾਹਰ ਨਿਕਲਿਆ ਹੈਗਾ ਹੈ, ਖਾਲੀ ਤਾਂ ਬਣਾਉਣੀ ਪਈ ਹੈ ਵਿੱਚ। ਅਤੇ ਇਸ ਵਾਸਤੇ ਜੀ ਔਰ ਬਾਰਿਸ਼ ਨਾ ਕਾਫੀ ਸਾਰੀ ਹੋ ਗਈ, ਔਰ ਠੰਡੀ ਹਵਾ ਵੀ ਚੱਲਦੀ ਪਈ ਹੈ, ਬੱਦਲ ਵੀ ਕਾਫੀ ਹੈਗੇ ਨੇ, ਔਰ ਬਾਹਰ ਤੱਕ ਪਾਣੀ ਨਾ, ਕਿਉਂਕਿ ਆ ਵੇਖੋ ਪੋਲੀ ਜਗ੍ਹਾ ਹੈਗੀ ਅਤੇ ਇੱਥੋਂ ਨਾ ਵੈਸੇ ਜਗ੍ਹਾ ਬਹਿ ਗਈ ਸੀ ਥੱਲੇ ਇਸ ਜਗ੍ਹਾ ਤੋਂ, ਇੱਥੇ ਫਿਰ ਨਾ ਪਾਣੀ ਬਾਹਰ ਨਿਕਲਦਾ ਰਿਹਾ ਹੈਗਾ ਸਾਰਾ, ਅਤੇ ਬਾਹਰ ਵੀ ਮਾਸ਼ਾਅੱਲਾ ਪਾਣੀ ਕਾਫੀ ਖਲੋਤਾ ਹੋਇਆ ਹੈਗਾ। ਪਰ ਸ਼ੁਕਰ ਹੈਗਾ ਅਲਹਮਦੁਲਿਲਾ ਕਿ ਸ਼ੁਕਰ ਹੈਗੀ ਖੈਰ ਦਾ, ਬਾਰਿਸ਼ ਆਈ ਹੈਗੀ ਹੈ, ਕਿਉਂਕਿ ਕਾਫੀ ਨੁਕਸਾਨ ਤਾਂ ਹੁੰਦਾ ਹੈਗਾ ਲੇਕਿਨ ਨਾ ਬੜਾ ਸਕੂਨ ਹੋ ਗਿਆ, ਮੌਸਮ ਵੀ ਠੰਡਾ ਹੋ ਗਿਆ ਹੈਗਾ, ਔਰ ਮਾਸ਼ਾਅੱਲਾ ਗੱਟਾ ਮਿੱਟੀ ਵੀ ਬਹਿ ਗਿਆ ਹੈਗਾ, ਕਿਉਂਕਿ ਇੱਧਰੋਂ ਸਾਰੀ ਰੇਤ ਉੱਡ ਉੱਡ ਕੇ ਸਾਡੇ ਕਮਰਿਆਂ 'ਚ ਜਾਂਦੀ ਹੈਗੀ ਹੈ ਇਸ ਵਾਸਤੇ। ਅਤੇ ਅੱਲਾ ਪਾਕ ਦੀ ਖੈਰ ਕਰੇ, ਸ਼ਾਇਦ ਹੋ ਸਕਦਾ ਹੋਰ ਵੀ ਬਾਰਿਸ਼ ਆਵੇ, ਕਿਉਂਕਿ ਬੱਦਲ ਅਜੇ ਕਾਫੀ ਹੈਗਾ ਸਾਡਾ 'ਤੇ। ਬਾਕੀ ਸਮਾਨ ਜਿਹੜਾ ਹੈਗਾ ਉਹ ਫਿਰ ਬਾਹਰ ਹੀ ਪਿਆ ਹੈਗਾ, ਉਹ ਦਿਖਾਇਆ ਰਹੇਗੀ, ਕਿਉਂਕਿ ਸਿਰਫ ਤੰਦੂਰਾਂ ਦਾ ਸਮਾਨ ਹੈਗਾ ਇਹ ਸਾਰਾ, ਅਤੇ ਬਾਕੀ ਫੱਟੇ ਵਗੈਰਾ ਵੀ ਇੱਥੇ ਪਏ ਹੋਗੇ ਸਾਡੇ ਉੱਪਰ ਛੱਤ 'ਤੇ ਜਾ ਕੇ। ਹਾਂਜੀ ਅਤੇ ਮਾਸ਼ਾਅੱਲਾ ਨਾ ਉਹ ਨਾ ਅੱਜ ਥੋੜ੍ਹੀ ਜਿਹੀ ਜਗ੍ਹਾ ਇੱਥੇ ਉੱਚੀ ਹੈਗੀ ਸੀ ਅਤੇ ਪਿਛਲੀ ਸਾਈਡ 'ਤੇ ਨੀਵੀਂ, ਕਿਉਂਕਿ ਸਾਡੇ ਗਟਰ ਦੇ ਉੱਤੇ ਆ ਕੇ ਪਾਣੀ ਰੁਕ ਗਿਆ ਸੀ ਇਸ ਵਾਸਤੇ। ਹੁਣ ਜੀ ਖਾਲੀ ਬਣਾਉਂਦੇ ਹਾਂ ਅਤੇ ਇੱਥੋਂ ਸਿੱਧਾ ਕੋਈ ਬਾਰਿਸ਼ ਕਿਉਂਕਿ ਹੋਰ ਵੀ ਆ ਸਕਦੀ ਹੈ, ਇਸ ਵਾਸਤੇ ਸਾਰਾ ਪਾਣੀ ਨਾ ਬਾਹਰ ਨਿਕਲੇਗਾ, ਕਿਉਂਕਿ ਆਹ ਜਗ੍ਹਾ ਨਹੀਂ ਹੈਗੀ ਨਾ, ਇਹ ਥੋੜ੍ਹੀ ਜਿਹੀ ਉੱਚੀ ਹੈਗੀ, ਉਹ ਜਗ੍ਹਾ 'ਤੇ ਨੀਵੀਂ ਹੈਗੀ ਸੀ ਇਸ ਵਾਸਤੇ ਨਾ, ਉਦੋਂ ਤਾਂ ਪਤਾ ਨਹੀਂ ਲੱਗਿਆ ਸੀ ਇਹ ਸੀ ਵੀ ਚਲੋ ਬਹਿ ਜਾਵੇਗੀ ਮਿੱਟੀ, ਥੱਲੇ ਨਰਮ ਹੈਗੀ ਸੀ ਅਤੇ ਹੁਣ ਇੱਕੋ ਜਿਹੀ ਕਰ ਲੈਂਦੇ। ਔਰ ਆਹ ਜਿਹੜੀ ਖਾਲੀ ਹੈਗੀ ਨਾ ਇੱਥੋਂ ਪਾਣੀ ਤੋੜ ਤੱਕ ਇਸ ਸਾਈਡ ਤੋਂ ਨਾ, ਕਿਉਂਕਿ ਪਾਣੀ ਸਾਡਾ ਇੱਧਰ ਨਿਕਲਣਾ ਹੈਗਾ ਸਾਰਾ, ਇੱਧਰ ਨੂੰ ਕੱਢ ਲਵਾਂਗੇ।
ਕਿਉਂਕਿ ਉੱਥੇ ਗੱਟਾ ਰਹਿ ਗਿਆ ਨਾ, ਤੇ ਗੱਟਾ ਦੇ ਉੱਤੇ ਸਾਰਾ ਪਾਣੀ ਉੱਥੇ ਜਮ੍ਹਾਂ ਹੋ ਗਿਆ ਸੀ। ਆਹ ਵੀ ਨਾ, ਆਹ ਵੀ ਥੋੜ੍ਹੀ ਥੋੜ੍ਹੀ ਉੱਤੇ ਲਾ ਲਓ ਜੀ, ਆਹ ਵਾਹ ਵਾਹ। ਹਾਂਜੀ, ਨਵੀਂ ਜਗ੍ਹਾ 'ਤੇ ਸਾੜ ਲੈਂਦੇ ਹੈਗੇ, ਕਿਉਂਕਿ ਫਿਰ ਜੇ ਬਾਰਿਸ਼ ਆ ਗਈ ਤਾਂ ਫਿਰ ਪਾਣੀ ਇੱਥੇ ਦੁਬਾਰਾ ਰੁਕੇਗਾ, ਅੱਗੇ ਕੱਢਿਆ ਗਿਆ ਮਸਾਂ ਸਾਰਾ। ਹਾਂਜੀ, ਮੌਸਮ ਜਿਹੜਾ ਹੈਗਾ ਨਾ, ਆ ਦੇਖੋ ਇਸ ਸਾਈਡ 'ਤੇ ਕਾਫੀ ਜ਼ਿਆਦਾ ਬੱਦਲ ਹੈਗਾ ਹੈ, ਅਤੇ ਅੱਲਾ ਪਾਕ ਜੀ ਖੈਰ ਕਰਦਾ ਹੈਗਾ, ਸ਼ੁਕਰ ਹੈਗਾ ਥੋੜ੍ਹੀ ਗਰਮੀ ਤਾਂ ਘੱਟ ਗਈ ਨਾ, ਬਾਕੀ ਤਾਂ ਖੈਰ ਹੈ। ਹਾਂਜੀ, ਇਸ ਤਰੀਕੇ ਨਾਲ ਨਾਲ ਮਿੱਟੀ ਦੇ ਦਿੱਤੀ ਹੈਗੀ, ਕਿਉਂਕਿ ਮਸਾਏ ਹੈਗੇ ਹਨ, ਉਹਨਾਂ ਦੀ ਦੀਵਾਰ ਦੇ ਨਾਲ ਵੀ ਲੱਗ ਗਈ ਹੈਗੀ, ਸਾਡਾ ਗੱਟਰ ਤੋਂ ਵੀ ਹੋ ਗਈ ਇੱਕੋ ਜੀ। ਹਾਂਜੀ, ਨਰਮ ਮਿੱਟੀ ਕਿਉਂਕਿ ਬੈਠਦੀ ਜਾਂਦੀ ਹੈਗੀ ਨਾ। ਹਾਂਜੀ, ਆਹ ਵਾਲੀ ਸਾਈਡ ਜਿਹੜੀ ਨਾ ਸਾਰੀ ਚੁੱਕ ਲਓ, ਕਿਉਂਕਿ ਇਹ ਜਿਹੜੀ ਹੈ ਨਾ ਆਹ ਵਾਲੀ ਵੀ ਅਤੇ ਉਹ ਵਾਲੀ ਵੀ, ਕਿਉਂਕਿ ਇਹ ਸਨ ਜ਼ਰਾ ਉੱਚਾ ਹੈਗਾ ਅਤੇ ਪਿਛਲਾ ਤਾਂ ਨੀਵਾਂ ਹੋ। ਹਾਂਜੀ, ਨਹੀਂ ਜੀ, ਉਹਨਾਂ ਦੇ ਕਮਰੇ ਆ ਨਾ ਨਾਲ ਨਾਲ, ਕਿਉਂਕਿ ਫਿਰ ਜੇ ਵਹੇਗੀ ਤਾਂ ਫਿਰ ਉਹਨਾਂ ਨੂੰ ਪਾਣੀ ਜਾਵੇਗਾ, ਇਸ ਵਾਸਤੇ ਅਸੀਂ ਦੀਵਾਰਾਂ ਦੇ ਨਾਲ ਨਾਲ ਜ਼ਿਆਦਾ ਸੱਟਦੇ ਪਏ ਹਾਂ। ਹਾਂਜੀ, ਆਪਣੀ ਖਾਲੀ ਬਣਗੀ ਤਾਂ ਪਾਣੀ ਨਿਕਲਦਾ ਰਹੇ। ਹਾਂਜੀ, ਅਤੇ ਮਾਸ਼ਾਅੱਲਾ ਨਾ ਗਲੀ ਅਸੀਂ ਇੱਕੋ ਜਿਹੀ ਕਰ ਲਈ ਹੈਗੀ ਹੈ, ਆਹ ਦੀਵਾਰ ਦੇ ਨਾਲ ਨਾਲ ਵੀ ਲਾ ਦਿੱਤੀ, ਔਰ ਆਹ ਜਿਹੜੀ ਸਾਡੀ ਬੂਹੇ 'ਚ ਹੈਗੀ ਸੀ ਨਾ, ਇਹ ਵੀ ਥੋੜ੍ਹੀ ਥੋੜ੍ਹੀ ਇਕੱਠੀ ਕਰਦੇ ਪਏ ਹੈਗੇ ਹਾਂ, ਕਰਕੇ ਅਤੇ ਇਹ ਦੀਵਾਰ ਨਾਲ ਉਸ ਨਾਲ ਲਾਉਂਦੇ ਹਾਂ। ਹਾਂਜੀ, ਕਿਉਂਕਿ ਉਹਨਾਂ ਵਾਲੀ ਸਾਈਡ 'ਤੇ ਪਾਣੀ ਨਾ ਜਾਵੇ, ਕਿਉਂਕਿ ਉਹਨਾਂ ਦੇ ਵੀ ਜਿਸ ਤਰੀਕੇ ਕਿ ਸਾਡੇ ਕਮਰੇ ਨੀਵੇਂ ਹੈਗੇ ਸੀ ਨਾ, ਉਸ ਤਰੀਕੇ ਉਹਨਾਂ ਦੇ ਵੀ ਹੁਣ ਨੀਵੇਂ ਹੋ ਗਏ ਹਨ, ਅਤੇ ਇਸ ਵਾਸਤੇ ਵੀ ਉਹਨਾਂ ਦੀ ਕੋਈ ਨੁਕਸਾਨ ਨਾ ਹੋਵੇ, ਆਹ ਜਿਹੜਾ ਵੀ ਹੈਗੀ ਨਾ ਮਿੱਟੀ, ਕਿਉਂਕਿ ਸਾਡਾ ਪਾਣੀ ਵੀ ਆਸਾਨੀ ਨਾਲ ਨਿਕਲਦਾ ਰਹੇਗਾ ਇੱਧਰੋਂ ਅੰਦਰ ਕਮਰਿਆਂ ਦਾ, ਅਤੇ ਬਾਕੀ ਇੱਧਰੋਂ ਵੀ ਸਿੱਧੀ ਗਲੀ ਦੇ ਵਿੱਚ ਜਾਵੇਗਾ ਬਾਜ਼ਾਰੋਂ। ਹਾਂਜੀ ਜੀ, ਇਹ ਸਾਰੀ ਦੀਵਾਰ ਦੇ ਨਾਲ ਜਿਹੜੀ ਵਾਧੂ ਵਾਧੂ ਮਿੱਟੀ ਹੈਗੀ ਨਾ, ਮੈਂ ਕਿਹਾ ਦੀਵਾਰ ਦੇ ਨਾਲ ਨਾਲ ਲਾ ਦਿਓ। ਹਾਂਜੀ, ਕਰ ਲਓ ਜੀ ਥੋੜ੍ਹੀ ਥੋੜ੍ਹੀ। ਹਾਂਜੀ, ਬਾਹਰ ਫਿਰ ਕਣੀਆਂ ਡਿੱਗਦੀਆਂ ਪਈਆਂ ਹੈਗੀਆਂ ਨਾ, ਕੋਈ ਕੋਈ ਕਣੀਆਂ ਵੇਖੋ ਡਿੱਗਦੀ ਪਈ ਹੈ, ਕਿਉਂਕਿ ਬੱਦਲ ਵੀ ਕਾਫੀ ਹੈਗਾ। ਕੋਈ ਗੱਲ ਨਹੀਂ, ਚੱਲ ਆਪਾਂ ਖੈਰ ਦਾ ਵਸਾਇਆ ਹੈਗਾ ਹੈ ਅਤੇ। ਹਾਂਜੀ, ਗਰਮੀ ਕੱਲ੍ਹ ਤਾਂ ਬਹੁਤ ਜ਼ਿਆਦਾ ਗਰਮੀ ਹੈਗੀ ਸੀ। ਹਾਂਜੀ, ਅਤੇ ਮਾਸ਼ਾਅੱਲਾ ਨਾ ਇੱਧਰੋਂ ਸਾਰੀ ਇੱਕੋ ਜਿਹੀ ਹੋ ਗਈ ਹੈਗੀ, ਅਤੇ ਬਸ ਨਾ ਇੱਥੋਂ ਮੈਂ ਕਿਹਾ ਜ਼ਰਾ ਜਿਹੜੀ ਖਾਲੀ ਹੈਗੀ ਨਾ, ਇਹ ਐਂ ਕਰਕੇ ਸਿੱਧੀ ਕਰ ਲੈਂਦੇ ਹਾਂ, ਕਿਉਂਕਿ ਇਹਦਾ ਤਕਰੀਬਨ ਪਾਣੀ ਸਾਰਾ ਹੀ ਬਾਹਰ ਜਾਵੇਗਾ। ਇੱਥੋਂ ਕਰਕੇ ਕੱਢੋ ਐਂ ਸਿੱਧੇ। ਹਾਂਜੀ, ਵੇਖੋ ਨਾ ਇਸ ਜਗ੍ਹਾ ਤੋਂ ਖਾਲੀ ਨਿਕਲ ਜਾਵੇਗੀ, ਫਿਰ ਪਾਣੀ ਨਾ ਰੁਕੇਗਾ, ਬਾਈ ਉਹਨਾਂ ਦਾ ਵੀ ਪਿੱਛਾ ਪਾਣੀ, ਸਾਡਾ ਵੀ, ਕਿਸੇ ਘਰ ਦਾ ਪਾਣੀ ਨਹੀਂ ਰੁਕੇਗਾ, ਸਾਰਿਆਂ ਦਾ ਇੱਧਰ ਜਾਵੇਗਾ ਸਾਡਾ ਕਾਲੀ ਸਾਈਡ 'ਤੇ। ਨਿਕਾਸੀ ਤਾਂ ਸਾਡੀ ਹੈਗੀ ਪਿਛਲੀ ਸਾਈਡ 'ਤੇ, ਪਰ ਉਹਨਾਂ ਨੇ ਨਾ ਕੁਛ ਬੂਚਾ ਜ਼ਿਆਦਾ ਕਰ ਲਿਆ ਹੈਗਾ, ਉੱਧਰੋਂ ਹੁਣ ਪਾਣੀ ਨਹੀਂ ਨਿਕਲ ਸਕਦਾ। ਸਰਕਾਰੀ ਖਾਲਾ ਸਾਡਾ ਨਾ ਪਿਛਲੇ ਸਾਈਡ 'ਤੇ ਹੈਗਾ ਹੈ, ਅਤੇ ਬਾਕੀ ਹੁਣ ਜਿਹੜਾ ਪਾਣੀ ਨਾ ਉਹ ਬਾਜ਼ਾਰ ਵਾਲੀ ਇੱਧਰ ਵਾਲੀ ਸਾਈਡ 'ਤੇ ਵੀ ਕੋਈ ਮਸਲਾ ਨਹੀਂ ਹੈਗਾ, ਹੁਣ ਇੱਧਰ ਨੂੰ ਕੱਢ ਲਵਾਂਗੇ ਸਾਰਾ। ਹਾਂਜੀ, ਬਸ ਆ ਖਾਲੀ ਰਹਿ ਗਈ ਥੋੜ੍ਹੀ ਜਿਹੀ, ਉਹ ਵੀ ਕੱਢ ਲਓ, ਤਾਂ ਕੱਢ ਕੇ ਉੱਪਰ ਹੀ ਜਾ ਕੇ ਵੇਖਦੇ ਹੈਗੇ ਛੱਤ 'ਤੇ ਵੀ, ਮੈਂ ਵੇਖ ਆਉਂਦੀ ਹਾਂ ਵੀ ਇਸੇ ਵੀ ਕੋਈ ਪਾਣੀ ਪੂਣੀ ਨਹੀਂ ਰੁਕਿਆ ਹੈਗਾ ਉੱਪਰ, ਆ ਦੇਖੋ ਕਾਫੀ ਹੈ ਨਾ। ਬੱਚਿਆਂ ਦੇ ਕੰਮ ਵੇਖ ਲਓ, ਬੱਚੇ ਥੱਕਦੇ ਨਹੀਂ ਹੈਗੇ ਉੱਪਰ ਜਾਣ 'ਚ। ਉਹ ਮੰਜੀਆਂ ਕਿਉਂ ਪੁੱਠੀਆਂ ਕੀਤੀਆਂ ਹੋਈਆਂ ਸਿੱਧੀਆਂ ਘਰ।
ਹਾਂਜੀ ਅਤੇ ਮਾਸ਼ਾਅੱਲਾ ਨਾ ਸਾਡੀ ਛੱਤ 'ਤੇ ਕੋਈ ਨਹੀਂ ਪਾਣੀ ਰੁਕਿਆ ਹੈਗਾ, ਸਾਰਾ ਹੀ ਸਾਫ਼ ਹੈਗੀ ਹੈ। ਮੈਨੂੰ ਇਹੀ ਸੀ ਮੈਂ ਸ਼ਾਇਦ ਪਾਣੀ ਰੁਕੇਗਾ ਉੱਪਰ। ਕਬੂਤਰ ਡੱਕੇ ਹੋਏ ਹੈਗੇ, ਹਾਂਜੀ ਜੀ ਕਬੂਤਰ ਡੱਕ ਦਿੱਤੇ ਹੈਗੇ ਇਹਨਾਂ ਨੇ। ਔਰ ਮਾਸ਼ਾਅੱਲਾ ਨਾ ਵੇਖ ਸਕਦੇ ਹੋ ਕਿ ਕਿੰਨੀ ਰੌਣਕ ਆਈ ਹੋਈ, ਸਾਰੀਆਂ ਆਹ ਚੀਜ਼ਾਂ ਸਬਜ਼ ਸਬਜ਼ ਹੋ ਗਈਆਂ ਹਨ। ਅੱਗੇ ਨਾ ਗਰਮੀ ਦੀ ਵਜ੍ਹਾ ਤੋਂ ਹਰ ਚੀਜ਼ ਸੁੱਕੀ ਪਈ ਹੈਗੀ ਸੀ। ਔਰ ਪਾਣੀ ਦੇਖੋ ਕਿੰਨਾ ਕਿੰਨਾ ਜ਼ਿਆਦਾ ਖਲੋਤਾ, ਕਿਉਂਕਿ ਕਾਫੀ ਤੇਜ਼ ਆਈ ਹੈ। ਅਤੇ ਇਸ ਸਾਈਡ 'ਤੇ ਮਾਸ਼ਾਅੱਲਾ ਨਾ ਹਰ ਚੀਜ਼ 'ਤੇ ਰੌਣਕ ਆ ਗਈ ਹੈਗੀ, ਸਬਜ਼ ਸਬਜ਼ ਵੀ ਹੋ ਗਈਆਂ ਹਨ। ਹਵਾ ਨਾ ਮਾਸ਼ਾਅੱਲਾ ਲਹਿਰਾਉਂਦੀਆਂ ਪਈਆਂ ਹੈਗੀਆਂ ਹਨ। ਹੁਣ ਇਸ ਸਾਈਡ 'ਤੇ ਦੇਖੋ ਕਿੰਨਾ ਪਾਣੀ ਖਲੋਤਾ ਹੋਇਆ, ਫਸਲਾਂ ਦੇ ਵਿੱਚ ਨਾ ਕਾਫੀ ਪਾਣੀ ਖਲੋਤਾ ਹੋਇਆ ਹੈਗਾ। ਦੇਖੋ ਲੇਕਿਨ ਕਣੀਆਂ ਵੀ ਡਿੱਗਦੀਆਂ ਪਈਆਂ। ਔਰ ਸਾਡੇ ਕਬੂਤਰ ਜਿਹੜੇ ਹੈਗੇ ਨਾ ਉਹ ਨਾ ਆਹ ਸਫਦਰ ਭਾਈ ਦੀ ਗੈਲਰੀ ਦੇ ਵਿੱਚ ਜਾ ਕੇ ਬੈਠਦੇ ਹੈਗੇ ਹਨ। ਇਹ ਹੁਣ ਦੋਵੇਂ ਜੀ ਉੱਥੇ ਹੀ ਹੈਗੇ ਹਨ, ਇਹਨਾਂ ਨੂੰ ਵੀ ਫੜ ਕੇ ਤਾਂ ਡੱਕਾਂਗੇ। ਔਰ ਜੀ ਤੰਦੂਰੀ ਵੀ ਸ਼ੁਕਰ ਹੈਗੀ ਬਚ ਗਈ ਹੈ, ਕਿਉਂਕਿ ਬੱਚਿਆਂ ਨੇ, ਕਿਉਂਕਿ ਸਾਡੀ ਇੱਕ ਫੌਜਗੀ ਹੋ ਗਈ ਸੀ, ਅਸੀਂ ਚਲੇ ਗਏ ਸੀ ਉੱਧਰ, ਅਤੇ ਬੱਚਿਆਂ ਨੇ ਨਾ ਟੱਕ ਟੁੱਕ ਦਿੱਤਾ ਸੀ ਸਾਰਾ ਕੁਛ। ਇਬ੍ਰਾਹਿਮ ਵੀ ਘਰ ਹੈਗਾ ਸੀ ਔਰ ਬੱਚੀਆਂ ਵੀ ਵੱਡੀਆਂ, ਅਤੇ ਇਸ ਵਾਸਤੇ ਮਾਸ਼ਾਅੱਲਾ ਨਾ ਬਚ ਬਚਾ ਹੋ ਗਿਆ, ਨੁਕਸਾਨ ਨਹੀਂ ਹੋਇਆ। ਬਹੁਤ ਪਿਆਰਾ ਮੌਸਮ ਵੀ ਹੈਗਾ, ਅਤੇ ਹਵਾ ਵੀ ਹੁਣ ਠੰਡੀ ਠੰਡੀ। ਚਲੋ ਜੀ ਹੁਣ ਦੋ ਦਿਨ ਸਾਡੀ ਬੱਤੀ ਵੀ ਫੁੱਲ ਰਹੇਗੀ, ਔਰ ਜੀ ਦੂਸਰਾ ਨਾ ਮੌਸਮ ਵੀ ਠੀਕ ਹੈਗਾ ਅਤੇ ਬੱਤੀ ਵੀ ਫੁੱਲ ਹੋਵੇਗੀ, ਅਤੇ ਜ਼ਰਾ ਨਾ ਸਕੂਨ ਰਹੇਗਾ। ਨਹੀਂ ਤਾਂ ਸਾਡੇ ਪਾਸੇ ਬਹੁਤ ਜ਼ਿਆਦਾ ਗਰਮੀ ਹੈਗੀ ਹੈ ਜੀ। ਤੁਹਾਨੂੰ ਨਾ ਉੱਪਰ ਆ ਕੇ ਮੈਂ ਸਾਰਾ ਆਪਣਾ ਵਿਖਾ ਦਿੱਤਾ ਹੈਗਾ ਹੈ ਪਿਛਲਾ ਪਾਸਾ ਪਿੰਡ ਦਾ, ਕਿਉਂਕਿ ਸਾਰੀ ਹੁਣ ਹਰ ਚੀਜ਼ ਬਿਲਕੁਲ ਸਬਜ਼ ਲੱਗਦੀ ਪਈ ਹੈਗੀ ਹੈ। ਹਾਂਜੀ ਅਤੇ ਮਾਸ਼ਾਅੱਲਾ ਉੱਪਰੋਂ ਮੈਂ ਆ ਗਈ ਹੈਗੀ ਹਾਂ, ਔਰ ਬੱਚੇ ਜਿਹੜੇ ਕਿ ਨਾ ਲੱਗੇ ਹੋਣ ਰੋਟੀ ਖਾਣ ਵਾਸਤੇ, ਨੂਰੀ ਫਾਤਮਾ ਵੀ ਅਤੇ ਮਾਰੀਆ ਵੀ, ਔਰ ਸਫਿਆਨ ਲਈ ਜਿਹੜਾ ਆਪਣੀ ਗੇਂਦ ਨਾਲ ਖੇਡਦਾ ਪਿਆ ਹੈਗਾ, ਉਹ ਪਰੇ ਵੀ ਆਈ ਹੋਈ ਹੈਗੀ ਹੈ। ਮਾਸ਼ਾਅੱਲਾ ਸਾਲਨ ਸਾਡਾ ਪਿਆ ਹੋਇਆ ਸੀ, ਔਰ ਰੋਟੀਆਂ ਇਹਨਾਂ ਨੇ ਆਪ ਹੀ ਪਕਾਈਆਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਚਲੇ ਗਈ ਸੀ ਫੌਤਕੀ ਇੱਥੇ ਹੋਈ ਉੱਥੇ ਅਤੇ, ਔਰ ਜੀ ਬੱਚੇ ਜਿਹੜੇ ਹੈਗੇ ਨਾ ਉਹਨਾਂ ਨੇ ਮੰਜੀਆਂ ਮੁੰਜੀਆਂ ਅੰਦਰ ਪਾਈਆਂ, ਕਿਉਂਕਿ ਗਿੱਲੀਆਂ ਵੀ ਹੋਈਆਂ ਹੋਈਆਂ, ਅਤੇ ਬਾਕੀ ਅੰਦਰ ਪਾ ਦਿੱਤੀਆਂ ਹੈਗੀਆਂ ਸੀ। ਬਾਕੀ ਜਿਹੜਾ ਹੈਗਾ ਨਾ ਸਾਰਾ ਕਿਚਨ 'ਚ ਤੋੜ, ਇੱਥੇ ਤੱਕ ਬਾਰਿਸ਼ ਅੱਜ ਆਈ ਹੈਗੀ ਹੈ। ਬੱਚਿਆਂ ਨੇ ਨਾ ਰੋਟੀਆਂ ਨੂੰ ਮਾਰੀਆ ਜਿਹੜੀ ਹੈਗੀ ਨਾ ਉਹਨੂੰ ਕੁਛ ਥੋੜ੍ਹਾ ਬਹੁਤ ਪਕਾਉਣੀਆਂ ਆਉਂਦੀਆਂ ਹਨ, ਅਤੇ ਪਕਾ ਪਕੂ ਲੈਂਦੀ ਹੈ। ਔਰ ਜੀ ਮਾਸ਼ਾਅੱਲਾ ਨਾ ਇੱਥੇ ਸਾਡਾ ਨਾ ਗੇਟ ਬਹੁਤ ਹੀ ਜ਼ਿਆਦਾ ਖੜਕਦਾ ਹੈਗਾ, ਕਿਉਂਕਿ ਹਵਾ ਕਾਫੀ ਚੱਲੀ ਹੋਈ ਹੈਗੀ ਹੈ। ਮਾਸ਼ਾਅੱਲਾ ਨਾ ਇੱਧਰ ਵਾਲੀ ਸਾਈਡ 'ਤੇ ਵੀ ਸਾਰਾ ਕੱਟਾ ਮਿੱਟੀ ਬੈਠ ਗਿਆ ਹੈਗਾ, ਕਿਉਂਕਿ ਸਾਰਾ ਇੱਧਰ ਉੱਡ ਉੱਡ ਕੇ ਸਾਰਾ ਸਾਡੇ ਕਮਰਿਆਂ ਦੇ ਵਿੱਚ ਆਉਂਦਾ ਹੈਗਾ ਸੀ, ਇੱਧਰ ਵਿਹੜੇ ਦੇ ਵਿੱਚ। ਇਸ ਵਾਸਤੇ ਹੁਣ ਦੋ ਦਿਨ ਜਿਹੜੇ ਨਾ ਸਕੂਨ ਦੇ ਲੰਘਣਗੇ, ਦੇਖੋ ਕਿੰਨੀ ਠੰਡੀ ਹਵਾ ਪਿਆਰੀ ਚੱਲਦੀ ਪਈ ਹੈਗੀ ਹੈ ਮਾਸ਼ਾਅੱਲਾ। ਔਰ ਬੱਦਲ ਵੀ ਕਾਫੀ ਹੈਗਾ ਹੈ, ਬਾਰਿਸ਼ ਹੋਰ ਵੀ ਆਵੇਗੀ, ਫਿਰ ਮੌਸਮ ਜਿਹੜਾ ਹੈਗਾ ਨਾ ਕਾਫੀ ਮਾਸ਼ਾਅੱਲਾ ਠੰਡਾ ਹੋ ਗਿਆ ਹੈਗਾ। ਔਰ ਮੈਂ ਖੇਲਾਂ ਨਾ ਬੱਚਿਆਂ ਨੇ ਨਾ ਦੁਪਹਿਰ ਤੋਂ ਰੋਟੀ ਖਾਧੀ ਹੈਗੀ ਸੀ, ਅਤੇ ਜਿਹੜੀ ਹੁਣ ਨਾ ਅਸੀਂ ਕੁਛ ਸ਼ਾਮ ਵਾਸਤੇ ਮਤਲਬ ਚਲ ਕੁਛ ਸਾਲਨ ਪਕਾਉਂਦੇ ਹਾਂ, ਕਿਉਂਕਿ ਉਹ ਸਾਲਨ ਪਿਆ ਹੋਇਆ ਸੀ ਪਹਿਲਾਂ ਦਾ ਹੀ ਵਿੱਚ ਫਰਿੱਜ ਦੇ, ਅਤੇ ਉਹ ਬੱਚਿਆਂ ਨੇ ਖਾ ਲਿਆ ਸੀ ਗਰਮ ਕਰਕੇ ਦੁਪਹਿਰ ਟਾਈਮ 'ਚ ਤੋਂ, ਅਤੇ ਹੁਣ ਮੈਂ ਕਿਹਾ ਚਲ ਨਾਲ ਸਬਜ਼ੀ ਬਣਾਉਂਦੇ ਹੈਗੇ, ਆਲੂ ਪਾਲਕ ਬਣਾਉਂਦੇ ਹਾਂ, ਬਣਾ ਕੇ ਅਤੇ ਫਿਰ ਰੋਟੀ ਰੋਟੀ ਪਕਾ ਲਵਾਂਗੇ ਨਾਲ, ਕਿਉਂਕਿ ਸਾਡੇ ਮੌਸਮ ਖਰਾਬ ਹੋ ਗਿਆ ਨਾ ਤਾਂ ਬੱਤੀ ਦਾ ਕੋਈ ਇਤਬਾਰ ਨਹੀਂ ਹੁੰਦਾ, ਬੱਤੀ ਚਲੇ ਜਾਵੇਗੀ ਫਿਰ ਕੰਮ ਨਹੀਂ ਆਉਣਾ ਹੈਗਾ ਨੇਰੇ 'ਚ, ਅਤੇ ਇਸ ਵਾਸਤੇ ਮੈਂ ਕਿਹਾ ਚਲੋ ਟਾਈਮ ਨਾਲ ਬਣਾਉਂਦੇ ਹਾਂ ਅਤੇ ਪਕਾ ਕੇ ਅਤੇ ਸਬਜ਼ੀ ਰੱਖ ਲੈਂਦੇ ਹਾਂ ਸਾਲਨ।
ਹਾਂਜੀ ਅੱਲਾ ਪਾਕ ਜੀ ਖੁਸ਼ ਰੱਖੇ ਸਾਡੇ ਸਾਰੇ ਭੈਣਾਂ ਭਾਈਆਂ ਨੂੰ। ਸਾਨੂੰ ਕਮੈਂਟ ਕਰਕੇ ਦੱਸਣਾ ਹੈਗਾ ਕਿ ਕਿਹੜੇ ਕਿਹੜੇ ਸ਼ਹਿਰ 'ਚ ਬਾਰਿਸ਼ ਆਈ ਹੋਈ ਹੈਗੀ ਹੈ, ਕਿਉਂਕਿ ਸਾਡੇ ਤਾਂ ਮਾਸ਼ਾਅੱਲਾ ਕਾਫੀ ਆਈ ਹੈ ਅਤੇ ਕਾਫੀ ਬਾਰਿਸ਼ ਨਾਲ ਮੌਸਮ ਵੀ ਬਹੁਤ ਪਿਆਰਾ ਅਤੇ ਠੰਡਾ ਹੋ ਗਿਆ ਹੈਗਾ। ਇਸ ਵਾਸਤੇ ਜੀ ਅੱਲਾ ਪਾਕ ਜੀ ਖੁਸ਼ ਰੱਖੇ ਸਾ। ਹਾਂਜੀ ਅਤੇ ਬੱਚੇ ਵੀ ਮਾਸ਼ਾਅੱਲਾ ਨਾਲ ਬਾਹਰ ਖੇਡਦੇ ਪਏ ਹੈਗੇ ਨੇ ਸਾਰੇ। ਇਜਾਜ਼ਤ ਵੀ ਚਾਹੁੰਦੇ ਅਸੀਂ ਭੈਣਾਂ ਭਾਈਆਂ ਨੂੰ ਬਣਾ ਕੇ ਵੇਲੇ ਨੇ ਪਕਾਉਣੇ ਹੈਗੀਆਂ ਔਰ ਭੈਣਾਂ ਭਾਈਆਂ ਦੀ ਇਜਾਜ਼ਤ ਵੀ ਚਾਹੁੰਦੇ ਹਾਂ ਜੀ। ਅੱਜ ਦੇ ਵੀ ਲੋਕ ਵੀ ਇਜਾਜ਼ਤ ਚਾਹੁੰਦੇ ਹੈਗੇ ਅਤੇ ਸਾਡੀ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਕੀਤਾ ਕਰੋ, ਰੈਂਡ ਤੱਕ ਵੇਖੀ ਕਰੋ ਔਰ ਕਮੈਂਟ ਕਰਕੇ ਸਾਨੂੰ ਭੈਣਾਂ ਭਾਈਆਂ ਜ਼ਰੂਰ ਦੱਸਣਾ ਹੈਗਾ ਅਤੇ ਇਨਸ਼ਾਅੱਲਾ ਸੁਬਹ ਮਿਲਾਂਗੇ ਇੱਕ ਅੱਛੇ ਵੀ ਲੋਕ ਦੇ ਨਾਲ ਜੀ। ਅੱਲਾ ਹਾਫਿਜ਼।